ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਸੰਦੀਪ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਬਾਜੀ ਕਿੱਦਾਂ ਜੀ? ਵਧੀਆ ਵੀਰ ਜੀ, ਵਧੀਆ। ਚਲੋ ਵਧੀਆ ਜੀ, ਹੋਰ ਸੁਣਾਓ? ਕਿਰਪਾ ਜੀ। ਆਦਾ ਫਿਰ ਪੂਰਾ ਗਰਮ ਆ ਰਿਹਾ ਹੈ ਜੀ। ਅੱਜ ਗਾੜੀ ਆ ਜੀ 3-4 ਸੱਜਣਾ ਜੀ ਹਾਂਜੀ, ਤੇ 2 ਟੋਕਰਾ ਜੀ। ਮੈਨੂੰ ਭੁਲੇਖਾ ਪੈ ਗਿਆ, ਮੈਂ ਕਿਹਾ ਮੰਡੀ ਮੁੰਡੀ ਲਾਈ ਬੈਠੇ ਕਿਤੇ। ਚਲੋ ਹੋਰ ਸੁਣਾਓ ਜੀ? ਵਧੀਆ ਜੀ, ਵਧੀਆ। ਤੁਸੀਂ ਸੁਣਾਓ? ਕਿੰਨੇ ਫਿਰ ਅੱਜ? ਅੱਜ ਆਪਣੇ ਕੋਲੇ 6 ਜੀ। 6 ਆ ਜੀ। ਹਾਂਜੀ। ਚਲੋ ਐਡਰੈਸ ਬੋਲ ਦਿਓ ਫਿਰ। ਸ਼ਹਿਰ ਅੰਮ੍ਰਿਤਸਰ, ਹਾਂਜੀ ਤਰਨਤਾਰਨ ਰੋਡ, ਹਾਂਜੀ, ਚਾਟੀਵਿੰਡ ਫਾਰਕ ਪੈਂਦਾ ਆਪਣਾ ਜੀ। ਪਿੰਡ ਨਹੀਂ ਪੈਂਦਾ, ਪਿੰਡ 2 ਕਿਲੋਮੀਟਰ ਗਾੜੀ ਹੈ। ਖਾੜ ਕੇ ਪੈਂਦਾ ਨਾ ਜੀ। ਹਾਂਜੀ ਹਾਂਜੀ। ਚਲੋ ਨਾਮ ਤੇ ਫੋਨ ਨੰਬਰ ਨਾਮ ਜੀ? ਮੇਰਾ ਜਿੰਦਾ ਜੀ। ਹਾਂਜੀ। ਫੋਨ ਨੰਬਰ ਹੈਗਾ 9914460394। ਇੱਕ ਵਾਰੀ ਫਿਰ ਬੋਲੋ ਜੀ। 9914460394। ਚਲੋ ਇਹਦੇ ਬਾਰੇ ਦੱਸੋ। ਇਹ ਸੰਦੀਪ ਜੀ ਕੱਲ ਦੀ ਸੂਈ ਹੈ ਅੱਛਾ ਜੀ। ਤੇ ਬੋਲਾ ਕੋਈ 15 ਕਿਲੋ 15 ਕਿਲੋ ਬੋਲਾ ਹੀ ਆ। ਜੀ। ਤੇ ਫਿਰ ਕਿੰਨਾ ਕਰੂ ਜੀ? ਦੁੱਧ ਦੇ ਜਿਹੜੇ ਇਹਨਾਂ ਤੋਂ ਲਈ ਜਾਂਦੇ 24 ਕਿਲੋ ਹੈ। 24 ਕਿਲੋ। ਖੋਲੋ ਵੀਰ ਜੀ ਫਿਰ। ਆ ਦੇਖੋ ਜੀ 24 ਕਿਲੋ ਵੈੜ ਹੈ ਤੇ ਬਾਕੀ ਥਾਲੇ ਵਿੱਚ ਚੈੱਕ ਕਰੋ। ਪਹਿਲੇ ਫੇਸ ਦੇਖੋ ਜੀ, ਆ ਦੇਖੋ ਫੇਸ ਦਿਖਾਓ। ਆ ਦੇਖੋ ਚਲੋ ਜੀ ਹੁਣ ਤੇ ਐਂ ਬਿਲਕੁਲ ਸੀਲ ਠੰਡੀ ਹੈ ਜੀ। ਤੇ ਬੱਚੀ ਕੀ ਬੱਚਾ ਹੈ ਜੀ? ਕੋਸ਼ਾ ਆ ਗਿਆ ਸੰਦੀਪ ਜੀ। ਬੱਚਾ ਆ ਗਿਆ ਜੀ। ਆ ਦੇਖੋ, ਆ ਦੇ ਤੁਰਦੀ ਵੇਖੋ ਕਿਵੇਂ ਜੀ। ਆ ਦੇ ਆ ਜਾਓ ਜੀ, ਆ ਜਾਓ। ਲੈ ਚਲੋ। ਬੜੀ ਕੁਆਲਿਟੀ ਸੰਦੀਪ ਜੀ। ਬਿਲਕੁਲ ਜੀ, ਬਿਲਕੁਲ। ਤੇ ਬਾਜੀ ਪਰ ਸਵੇਰ ਚੋਈ ਫਿਰ ਕਿੰਨੇ ਵਜੇ ਕਰਦੇ ਆ? 3 ਵੱਜ ਚੁੱਕੇ ਜੀ। ਆ ਦੇਖੋ ਠੀਕ ਹੈ ਜੀ। ਹਾਂਜੀ ਬਾਜੀ, ਇਹਦਾ ਸੰਦੀਪ ਜੀ 50,000 ਸਮਾਨ। 50,000 ਮਾਨਤਾ ਕਿੰਨੇ ਦੇ ਦੋਗੇ ਜੀ? ਇਹ ਹਾਂ ਨਾ 48,000 ਦੀ। 48,000 ਦੀ। ਬੱਚਾ ਆ ਗਿਆ ਜੀ। ਅੱਛਾ ਆ ਵੇਖੋ ਜੀ, ਬਿਲਕੁਲ ਰਲਦਾ ਮਿਲਦਾ ਬੱਚਾ ਜੀ। ਆ ਦੇਖੋ ਬਿਲਕੁਲ ਨਾੜੂ ਦੇ ਹੈ ਨਾ ਜੀ। ਆ ਜਾਓ। ਇਹ ਵੀ ਸੰਦੀਪ ਜੀ ਬਾਹਲਾ ਕੋਈ ਹੋਊਗਾ 10-11 ਕਿਲੋ ਹੋਊਗਾ। 10-11 ਕਿਲੋ ਬੋਲਾ ਹੈ ਜੀ। ਠੀਕ ਹੈ। ਮੈਨੂੰ ਵੀ ਅੱਜ 5ਵਾਂ-6ਵਾਂ ਦਿਨ ਦੀ। ਅੱਛਾ ਜੀ। ਓਏ ਆ ਜਾ ਕਿੱਧਰ ਵੇਖਣਾ ਜੀ। ਲੈ ਚਲੋ ਇਹਨੂੰ। ਇਹ ਦੋਨੇ ਕਿੰਨੇ ਕਰੂ ਜੀ? 13-14 ਕਿਲੋ। ਬਾ ਲਿਆਓ ਲਿਆਓ। ਸਿੰਘ ਆ ਗਏ ਪਰ ਹਨਾ ਜੀ। ਸਿੰਘ ਸੰਦੀਪ ਜੀ ਨਿੱਕੇ ਨਿੱਕੇ ਆ ਗਏ, ਵੀਡੀਓ 'ਚ ਵੱਡੇ ਲੱਗਣਗੇ, ਉਦਾਂ ਛੋਟੇ ਛੋਟੇ ਜੀ। ਤੇ ਬੱਚਾ ਮਗਰ ਕੀ ਆ ਗਿਆ ਜਿੰਦੇ? ਬੱਚਾ ਇਹ ਸੰਦੀਪ ਜੀ ਮਗਰ ਬੱਚਾ ਆ ਗਿਆ ਜੀ। ਬੱਚਾ ਹਾਂਜੀ, ਨਾੜੂ ਦੇ ਬੱਚਾ ਉਹ ਵੀ ਨਾੜੂ ਦੀ ਹੈ ਜੀ। ਹਾਂਜੀ। ਚਲੋ ਵਿਖਾ ਲੈਣੇ ਬੱਚਾ, ਬਾਹਰ ਵਿਖਾ ਲੈਣੇ ਆਪਾਂ। ਤੇ ਇਹਦੀ ਪਰ ਬਾਜੀ ਕੀਮਤ ਹੈ? ਸੰਦੀਪ ਜੀ ਇਹ 25,000 ਚ ਮਾਨਤਾਨ ਕਰਨਾ। ਕਿੰਨੇ ਦੇ ਲੋਗੇ ਜੀ? 24,000 ਦੀ ਬੱਚੀ ਦਾ। 24,000। ਚਲੋ ਇਹ ਸ਼ਾਹੀਵਾਲ ਚ ਆ ਗਈ ਜੀ। ਸੂਈ ਹੈ ਜੀ? ਹਾਂਜੀ। ਕਿੰਨੇ ਟਾਈਮ ਹੋਇਆ? ਇਹਨੂੰ ਸੂਈ ਨੂੰ ਕੋਈ 15 ਕੁ ਦਿਨ ਹੋ ਗਏ ਜੀ। 15 ਦਿਨ। ਹਾਂਜੀ। ਬੱਚਾ ਮਗਰ ਜੀ? ਬੱਚਾ ਮਗਰ ਬੱਚਾ ਆ ਗਿਆ ਜੀ। ਇਹਦੇ ਵੀ ਮਗਰ ਬੱਚਾ। ਇਹ ਵੀ ਖੋਲੋ ਜੀ। ਆ ਦੇਖੋ ਜੀ, ਆ ਦੇਖੋ ਵੈੜ ਵੀ ਬਹੁਤ ਸੋਹਣੀ ਹੈ ਜੀ। ਆ ਦੇਖੋ, ਆ ਦੇਖੋ। ਚਲੋ ਆ ਦੇਖੋ। ਚਲੋ ਲੈ ਜਾਓ। ਆ ਬਹੁਤ ਸੋਹਣੀ ਵੈੜ ਹੈ ਜੀ ਇਹ ਵੀ। ਆ ਦੇ ਲੈ ਚਲੋ। ਇੱਧਰ ਹੀ ਖੜ ਲਓ। ਚਲੋ ਪਹਿਲਾ ਸੁਗਾ ਜੀ ਇਹ? ਹਾਂਜੀ ਹਾਂਜੀ ਜੀ, ਪਹਿਲਾਂ ਸੁਣਾ ਦਰੀ ਅਸੀਂ ਕੈਮਰੇ ਤੋਂ ਦੱਸ। ਬੰਦ ਕਰ ਲਓ, ਮਿੰਟ ਰੋਕ ਲੈਂਦੇ ਆਪਾਂ। ਹਾਂਜੀ ਭਾਈ ਜੀ। ਸੰਦੀਪ ਜੀ 17,000 ਦੀ ਬੱਚੀ ਦੀ। 17,000 ਦੀ। ਜਿਹਦੇ ਵਿੱਚ 200 ਰੁਪਏ ਛੋੜ ਕਰਾਂ। 200 ਰੁਪਏ ਛੋਟ। ਹਾਂਜੀ। ਬੱਚਾ ਆ ਗਿਆ ਮਗਰ। ਬੱਚਾ ਆ ਗਿਆ ਮਗਰ। ਚਲੋ ਬੱਚਾ ਬਾਅਦ ਵੇਖਾਂਗੇ। ਇਹ ਸੰਦੀਪ ਜੀ ਸੂਈ ਨੂੰ ਅੱਜ ਕੋਈ ਮਹੀਨਾ 1.5 ਮਹੀਨਾ ਲਾ ਲਓ, ਆਪਾਂ ਬੱਚਾ ਮਰੀ ਕਰਕੇ ਲਈਏ। ਦੁੱਧ 9 ਕਿਲੋ ਠੰਡਾ ਹੋਊਗਾ। ਠੀਕ ਹੈ। ਭਾਵੇਂ 11-12 ਕਿਲੋ ਕਹਦੀ, ਜਿਹੜਾ ਕੰਡੇ ਤੇ ਚੜ ਜਾਣਾ 9 ਕਿਲੋ ਹੋਊਗਾ। ਬਸ ਠੀਕ ਹੈ ਜੀ। ਠੀਕ ਠੀਕ ਹੈ ਜੀ। ਲੈ ਚਲੋ। ਬਸ ਲਿਆਓ ਜੀ, ਲਿਆਓ।
ਲਿਆਓ ਜੀ ਭਾਜੀ ਨਿੱਕੇ ਸਿੰਘ ਆ ਗਏ ਸੰਦੀਪ ਜੀ ਇਹਦੇ ਝੁੰਗੀ ਕਹਿੰਦੇ ਜੀ ਇਹਨੂੰ ਝੁੰਗੀ ਜੀ। ਉਂਗਲੀ ਜਿੰਨੇ ਹੀ ਆ ਉਹ ਆਹੋ ਬਾਕੀ ਹਾਂਜੀ ਇਹ ਸੰਦੀਪ ਜੀ 18000 ਦੀ ਬੱਚੀ ਹੈ 18000 ਦੇ ਹਾਂਜੀ 17 18 ਵਾਲੇ ਭਾਈ ਆ ਜੀ ਹਾਂਜੀ ਹਾਂਜੀ ਉਹ ਚ ਮਾਨਤਨ ਕਰਦਾ ਕਿੰਨੇ ਦੇ ਲੋਗੇ ਜੀ 17000 ਦੀ ਬੱਚੀ ਇਹ ਵੀ 17 ਸਾਰਾ ਹੈ ਉਹਦੇ ਵਿੱਚੋਂ 200 ਰੁਪਇਆ ਛੋਟ ਹੋਣਾ ਜੀ ਬਸ ਠੀਕ ਹੈ ਜੀ ਹਾਂਜੀ ਇਹਦੇ ਬਾਰੇ ਇਹਦੇ ਕੋਲ ਸੰਦੀਪ ਜੀ 6 ਕਿਲੋ ਦੁੱਧ ਹੋਊਗਾ 6 ਕਿਲੋ ਦੁੱਧ ਦਾ ਹਾਂਜੀ ਜਿਹੜਾ ਠੰਡਾ ਦੁੱਧ ਇਹ ਟੁਕੜਾ ਇਹ ਤੋਕੜ ਜੀ ਗਾਂ ਕੇ ਦੀ ਕਿਸਮ ਦਾ ਨਿਕਲ ਆਵੇ ਗੱਬਣ ਵੀ ਹੋ ਸਕੇ ਹਾਂਜੀ ਪਰ ਆਪਾਂ ਰਾਤੀ ਲੈਂਦੀ ਆਪਾਂ ਨੂੰ ਆਂਦੇ ਵੀ ਅਸੀਂ ਟੀਕਾ ਭਰਾਇਆ ਉਹ ਚੈੱਕ ਨਹੀਂ ਅਜੇ ਕਰਾਈ ਉਹਨੂੰ ਠੀਕ ਆ ਤੇ ਆਪਾਂ 6 ਕਿਲੋ ਕਰਕੇ ਦਵਾਂਗੇ ਚਲੋ ਕਈ ਭੈਣ ਭਰਾ ਆਂਦੇ ਵੀ 6 ਆਂਦੇ 5 ਨਿਕਲੂ ਹਾਂਜੀ ਜਾਂ ਉਹ ਗੱਲ ਹੈ ਤਾਂ ਫਿਰ 7 ਕਿਲੋ ਸੱਤ ਅੱਛਾ ਠੀਕ ਆ ਉਹ ਤਾਂ ਪੱਕਾ 6 ਕਿਲੋ ਦੁੱਧ ਹੈ ਜੀ। ਬਸ ਖੋਲੋ ਜੀ ਫਿਰ ਇਹਨੂੰ ਵੀ ਆ ਦੇਖੋ ਜੀ ਸਾਰੇ ਸੰਦੀਪ ਜੀ ਇੱਕੋ ਜਿਹੇ ਨਹੀਂ ਹੁੰਦੇ ਹਾਂਜੀ ਹਾਂਜੀ ਮਾਤੜ ਭੈਣ ਭਰਾ ਵੀ ਹੁੰਦਾ ਜਿਹਨੇ ਬਿਲਕੁਲ ਬਿਲਕੁਲ ਜੀ ਕਈ ਤਰ੍ਹਾਂ ਲੈਣ ਵਾਲੇ ਇਹ ਨਹੀਂ ਗੱਲ ਕੀ ਕਿ ਸਾਰੇ ਕੋਈ 40 45 ਨਹੀਂ ਹੈਗੇ ਕੋਈ ਘਾਟ ਵਾਲੇ ਵੀ ਹੈਗੇ ਵਿਚਾਰੇ ਆ ਜਾਓ ਬਸ ਆ ਜਾਓ ਜੀ ਆ ਜਾਓ ਬਸ ਠੀਕ ਹੈ ਹਾਂਜੀ ਇਹ ਜੀ 8000 ਦੀ ਦੇ 8000 ਦੇ ਹਾਂਜੀ ਹੋਰ ਮਾਨਤਾ 7.5 ਦੀ ਦੇ 7500 ਹਾਂਜੀ ਚਲੋ 7 ਦੇ ਦੇ ਜੀ। 7 ਹੀ ਦੇ ਦਾਂਗੇ ਚਲੋ 7 ਚੋਂ ਨਹੀਂ ਕੋਈ ਛੋੜ ਹੋਣੀ ਚਲੋ ਕੋਈ ਨਹੀਂ ਜੀ ਆਹ ਵੱਛੀ ਹੈ ਮਗਰ ਹਾਂਜੀ ਤੇ ਇਹੋ ਜਾਉ 5 ਮਹੀਨੇ ਦੀ ਸੂਈ ਜੇ ਹਾਂਜੀ ਬੰਦੇ ਬਾਹਰ ਹੀ ਹੂੰ ਬੰਦਿਆਂ ਦੇ ਸਿਰ ਤੇ ਜਿਹੜੇ ਮਗਰੋਂ ਕੰਮ ਹੈ ਹਾਂਜੀ ਦੁੱਧ ਹੋਊਗਾ 5 ਕਿਲੋ ਹੋ ਜੇ 6 ਕਿਲੋ ਹੋ ਜੇ ਠੀਕ ਆ ਤੇ ਖੋਲ ਕੇ ਦਿਖਾ ਦੇਣਾ ਵਿਖਾ ਦਿਓ ਆ ਦੇਖੋ ਜੀ ਸੂਆ ਕਿੰਨਾ ਹੋ ਗਈ ਜੀ ਸੂਆ ਸੰਦੀਪ ਜੀ ਪਹਿਲਾ ਜੇ ਪਹਿਲਾ ਸੂਆ ਬਾਲੀ ਰੋਲੀ ਜੀ ਪਈ ਹੈ ਨਾ ਜੀ ਬਾਹਲੀ ਰੂੜੀ ਹੁੰਦਾ ਦੇਖੋ ਕੀ ਬਣੀ ਢੋਲ ਬਣੀ ਉੱਤੋਂ ਹੂੰ ਪੱਠਾ ਇਹ ਨਹੀਂ ਸੰਦੀਪ ਜੀ ਲੋਕਾਂ ਤੋਂ ਬਾਹਰ ਤੂੜੀ ਤੋਂ ਵਿਚਾਰੇ ਹਾਂ ਬਿਲਕੁਲ ਲਿਆਓ ਜੀ ਲਿਆਓ ਤੁਹਾਨੂੰ ਖਾ ਦੋ ਮੜੇ ਹਾਂ ਆ ਦੇਖੋ ਜੀ ਚਲੋ ਤੇ ਬਾਜੀ ਫਰੈਂਡ ਦੀ ਕੀਮਤ ਆ ਇਹ ਵੀ ਸੰਦੀਪ ਜੀ 7000 ਦੀ ਇਹ ਵੀ 7000 ਦੇ ਚਲੋ ਠੀਕ ਆ ਬਸ ਆਹੀ ਗਾਵਾਂ ਜੀ ਇਹੋ ਇਹੋ ਜੀ ਤੇ ਆਜੋ ਬੱਚੇ ਵਿਖਾ ਦਈਏ ਫਿਰ ਇਹਨਾਂ ਦੇ ਆ ਬੱਚੇ ਆ ਗਏ ਜੀ ਬੱਚੇ ਕੁੱਤੇ ਬੈਠੇ ਆ ਦੇਖੋ ਆ ਪਹਿਲੀ ਵੇੜ ਦਾ ਆ ਗਿਆ ਜੀ ਇਹ ਪਹਿਲੀ ਦਾ ਆ ਗਿਆ ਜੀ ਹਾਂਜੀ ਆਹ 2 ਨੰਬਰ ਵਾਲੀ ਬੱਚੀ ਦਾ ਜੀ ਇਹ ਵੀ ਰਲ ਗਿਆ ਨਾ ਜੀ ਹਾਂਜੀ ਆਹ ਵੀ ਨਾੜੂ ਤੇ ਬੱਚਾ ਜੀ ਨਾੜੂ ਦੇ ਹਾਂਜੀ ਤੇ ਆਲਾ ਜੀ ਇਹਦਾ ਵੀ ਨਾੜੂ ਪੱਕਾ ਹੀ ਹੈ 15 ਦਿਨਾਂ ਦੀ ਸੂਈ ਬੰਦਾ ਇਹ ਕਿਹੜੀ ਦਾ ਇਹ ਹੈਗਾ ਇਹ ਸ਼ਾਹੀ ਹਾਲ ਦਾ ਇਹ ਨਹੀਂ ਰਲਦਾ ਹਾਂਜੀ ਇਹ ਨਹੀਂ ਰਲਦਾ ਇਹ ਗੱਲ ਫੇਰ ਲਾਉ ਹਾਂਜੀ ਸੰਦੀਪ ਜੀ ਮੇਰਾ ਕਹਿਣ ਨੂੰ ਜੀ ਨਹੀਂ ਕਰਦਾ ਮੁੜ ਕੇ ਗੁੱਸਾ ਕਰਦੇ ਆ ਜਿਹੜੇ ਥਾਲੀਆਂ ਚਮਚੇ ਆ ਨਾ ਮੁੜ ਕੇ ਇਹ ਨਹੀਂ ਟਿਕਣ ਦਿੰਦੇ ਅੱਛਾ ਜੀ ਤੇ ਹੁਣ ਮੈਨੂੰ ਇਹ ਦੱਸੋ ਵੀ ਪਹਿਲਾਂ ਕਿਤੇ ਟੀਕੇ ਚੱਲਦੇ ਹਾਂਜੀ ਹਾਂਜੀ ਬਿਲਕੁਲ ਗੱਲ ਮੇਰੀ ਤੁਸੀਂ ਸੁੱਟੇ ਹੋਣਾ ਵੀ ਪਹਿਲਾਂ ਟੀਕੇ ਚੱਲਦੇ ਵੀ ਪਹਿਲਾਂ ਇਹ ਐਚਐਫ ਦੀਆਂ ਤੁਰੀਆਂ ਰਹਿੰਦੀਆਂ ਪਹਿਲਾਂ ਦੇਸੀ ਗਾਵਾਂ ਚੱਲਦੀਆਂ ਆਪਣੇ ਬਿਲਕੁਲ ਜੀ ਹੈ ਕੰਮ ਸਹੀ ਹੈ ਨਾ ਜੀ ਹਾਂਜੀ ਚਲੋ ਕੋਈ ਗੱਲ ਨਹੀਂ ਚਲੋ ਵੀ ਜੀ ਆ ਵੀਰ ਪਸ਼ੂ ਆ ਫਿਰ ਵੀ ਇੱਕ ਟਾਈਮ ਦੋ ਟਾਈਮ ਆ ਕੇ ਇਹਦੇ ਚੁਆਈ ਜ਼ਰੂਰ ਕਰੋ ਠੀਕ ਹੈ ਨਾ ਸੋਹਣੇ ਰੇਟ ਆ ਵੀਰ ਉਹਨਾਂ ਦੇ ਤੇ ਗਾਵਾਂ ਵੀ ਸੋਹਣੀਆਂ ਆ ਜਾਓ ਭਾਜੀ ਆ ਜਾਓ ਆ ਜਾਓ ਕਹਿੰਦੇ ਭਾਈ ਚੁਆਈ ਜ਼ਰੂਰ ਕਰਵਾ ਕੇ ਹਾਂਜੀ ਵੀ ਜੀ 2 ਟਾਈਮ ਦੋ ਟਾਈਮ ਇੱਥੇ ਇੱਥੇ ਬੂਹਾਂ ਬਾਹਰ ਹੋ ਗਈ ਸਾਡੀ ਘੜੀ ਦੀ ਬਿਲਕੁਲ ਭਾਜੀ ਬਿਲਕੁਲ ਨੰਬਰ ਬੋਲ ਦਿਓ ਨੰਬਰ 99 144 60 394 ਸਤਿ ਸ਼੍ਰੀ ਅਕਾਲ ਜੀ